Okay, good evening, guys. Today I just come again with one random video about the IELTS, and I'm going to talk about some random topics and some random questions. Now, the question is that where I give the exam, in this city or in that city. So my answer is you can give that exam anywhere. You don't need to worry about that which city. If you have skills, if you can speak in English, definitely you can score in any city. And if you are not prepared well, then you never score in any city. And don't say that the guys, that Moga guys don't have that area don't have good English speakers, so you have the more chance to score better. No, actually no, those persons are, I think, are very good. And everywhere there are candidates who know English and who don't know English. IELTS students are not good or bad. Language learning is not good or bad. That is the only the thing is that I know it and I don't know it. And if you don't know it, try to get to know it. Okay, so that is that where to give the exam. No, don't think about that. Give to the nearest station. Choose the nearest station so that you can avoid the that restless of the journey. So try to choose the nearest station, and also there is not any other factor. Okay, so work on your skills so that you can choose easily your nearest station. And every that station has good examiners, and they randomly change their that positions, examiner's position. So you will get anything anywhere, so don't worry about that where you have to appear. Okay. Okay, now the second question is which date I choose. I really, I surprised when I saw that one video that okay guys, ਮੈਂ ਤੁਹਾਨੂੰ ਦੱਸੂੰਗਾ ਕਿ ਤੁਸੀਂ ਕਿਹੜੀ ਡੇਟ ਨੂੰ ਚੂਜ਼ ਕਰਨਾ ਹੈਗਾ। ਐਂਡ ਇਟਸ ਲਾਈਕ ਮੈਨੂੰ ਇੱਕ ਨਾ ਪੰਡਿਤ ਯਾਦ ਆ ਗਿਆ ਕਿ ਮੈਂ ਤੁਹਾਨੂੰ ਦੱਸੂੰਗਾ ਕਿ ਤੁਸੀਂ ਆਪਣਾ ਨਾ ਵਿਆਹ ਦੀ ਡੇਟ ਕਿੱਦਾਂ ਰੱਖਣੀ ਹੈਗੀ, ਕਦੋਂ ਰੱਖਣੀ ਹੈਗੀ ਆ। ਸੋ ਉਸ ਦੇ ਵਿੱਚ ਸਾਇੰਸ ਡੈਫੀਨੇਟਲੀ ਕੋਈ ਨਾ ਕੋਈ ਹੋ ਸਕਦੀ ਹੈਗੀ ਆ। ਬਟ ਜਿਹੜਾ ਆਹ ਵਾਲੀ ਚੀਜ਼ ਹੈਗੀ ਨਾ, ਆਈਐਲਟਸ ਦੀ ਡੇਟ ਕਿੱਦਾਂ ਚੂਜ਼ ਕਰਨੀ ਹੈਗੀ, ਉਹ ਜੋ ਉਸਨੇ ਲੌਜਿਕ ਦੱਸਿਆ, ਆਈ ਰੀਅਲੀ ਅਸਟਨਡ। ਉਹ ਕਹਿ ਰਿਹਾ ਕਿ 1 ਤੋਂ ਲੈ ਕੇ 10 ਤਰੀਕ ਤੱਕ ਜਿਹੜਾ ਡੇਟ ਹੁੰਦੀ ਹੈਗੀ ਉਦੋਂ ਨਾ ਰੱਖੋ, ਉਦੋਂ ਔਖਾ ਪੇਪਰ ਆਉਂਦਾ। ਔਰ 20 ਤੋਂ 30 ਦੇ ਵਿੱਚ ਵੀ ਅਗਰ ਕੋਈ ਡੇਟ ਆਉਂਦੀ ਹੈ ਉਹ ਵੀ ਨਾ ਰੱਖੋ, ਉਦੋਂ ਔਖਾ ਪੇਪਰ ਆਉਂਦਾ ਹੈ। ਔਰ ਤੁਸੀਂ ਨਾ ਜਨਰਲ ਕੈਂਡੀਡੇਟਸ ਨਾ ਕਰੋ, ਜਨਰਲ ਕੈਂਡੀਡੇਟ ਜਿਹੜੀ ਲਿਸਨਿੰਗ ਹੈ ਉਹ ਸੌਖੀ ਆਉਂਦੀ ਹੈਗੀ ਆ। ਆਈ ਰੀਅਲੀ ਸ਼ੌਕਡ। ਕਿਉਂਕਿ ਰੀਅਲੀ ਕੋਈ ਪੇਪਰ ਫਿਰ 1 ਤੋਂ 10 ਦੇ ਵਿੱਚ ਕਿਉਂ ਦੇਗਾ ਅਗਰ ਉਹ ਔਖਾ ਹੁੰਦਾ ਹੈਗਾ। ਨਹੀਂ ਦੇਣਾ ਚਾਹੀਦਾ ਨਾ ਪੇਪਰ ਫਿਰ ਤਾਂ 1 ਤੋਂ 10 IDP ਦਾ ਵਿਚਾਰਿਆਂ ਦਾ ਸੈਂਟਰ ਹੀ ਕੈਂਸਲ ਹੋ ਜਾਇਆ ਕਰਨਗੇ ਕਿ ਨਹੀਂ 1 ਤੋਂ 10 IDP ਔਖਾ ਪਾਉਂਦਾ ਹੈਗਾ। ਠੀਕ ਹੈ ਨਾ। ਲੌਜੀਕਲੀ ਗਾਇਸ ਇਸ ਨੂੰ ਇੱਕ ਚੀਜ਼ ਨਾ ਹੋਰ ਦੇ ਨਾਲ ਸੋਚੋ। ਅਗਰ ਮੈਂ ਐਗਜ਼ਾਮ ਪਾਉਣੇ ਹੈਗੇ, 4 ਐਗਜ਼ਾਮ ਹੈ ਹਫ਼ਤੇ 'ਚ, 1 ਮਹੀਨੇ 'ਚ 4 ਐਗਜ਼ਾਮ ਹੁੰਦੇ ਹੈਗੇ ਆ। ਔਰ 4 ਇਕੁਅਲ ਲੈਵਲ ਦੇ ਐਗਜ਼ਾਮ ਹੈਗੇ ਆ, ਮੈਂ ਪਾਉਣੇ ਹੈਗੇ ਆ। ਸੋ ਉਸਦਾ ਉਹ ਕੀ ਰੀਜ਼ਨ ਹੋਏਗਾ ਕਿ ਮੈਂ ਲਾਸਟ ਵੀਕ ਦਾ ਜਾਂ ਲਾਸਟ ਡੇਜ਼ ਦਾ ਜਾਂ ਫਸਟ ਵੀਕ ਦਾ ਜਾਂ ਫਸਟ ਡੇਜ਼ ਦਾ ਕਿਤੇ ਵੀ ਕੋਈ ਵੀ ਕਿਤੇ ਵੀ ਬੋਲੀ ਜਾ ਰਿਹਾ ਹੈਗਾ, ਬਿਨਾਂ ਮਤਲਬ ਦੀ ਬਕਵਾਸ ਕਰੀ ਜਾ ਰਹੇ ਹੈਗੇ ਆ। ਬਟ ਉਹ ਕੀ ਰੀਜ਼ਨ ਹੋਏਗਾ ਕਿ ਮੈਂ ਇੱਦਾਂ ਕਰੂੰਗਾ? ਮੈਂ ਕਿਉਂ ਕਰੂੰਗਾ? ਠੀਕ ਹੈ, ਮੈਂ ਤਾਂ ਪੇਪਰ ਪਾਊਂਗਾ, ਹੈ ਨਾ। ਸੋ ਸਾਰੀ ਇਕੁਅਲ ਲੈਵਲ ਦੇ ਹੀ ਪਾਊਂਗਾ, ਮੇਰੇ ਲਈ ਸੌਖਾ ਔਖਾ ਰੱਖਣ ਦੀ ਹੈ। ਅੱਛਾ, ਫਿਰ ਮੈਂ ਲਾਸਟ 'ਚ ਹੀ ਕਿਉਂ ਰੱਖੂੰਗਾ? ਅਗਰ ਮੰਨ ਲਓ ਇੱਕ ਪੇਪਰ ਮੈਂ 4 ਪੇਪਰ ਬਣਾਏ, ਇੱਕ ਮੇਰੇ ਤੋਂ ਔਖਾ ਬਣ ਗਿਆ, ਹੈ ਨਾ, ਉਹ ਮੈਂ ਪਾਉਣਾ ਤਾਂ ਹੈਗਾ। ਬਟ ਮੈਂ ਲਾਸਟ ਵਿੱਚ ਹੀ ਕਿਉਂ ਪਾਊਂਗਾ? ਪਹਿਲੇ ਹਫ਼ਤੇ ਕਿਉਂ ਨਹੀਂ ਪਾ ਸਕਦਾ? ਦੂਸਰੇ ਹਫ਼ਤੇ ਕਿਉਂ ਨਹੀਂ ਪਾ ਸਕਦਾ? ਔਰ ਇੱਕ ਵਾਰ ਪਹਿਲੇ ਹਫ਼ਤੇ ਪਾ ਸਕਦਾ, ਇੱਕ ਵਾਰ ਦੂਸਰੇ ਹਫ਼ਤੇ ਵੀ ਪਾ ਸਕਦਾ। ਜ਼ਰੂਰੀ ਥੋੜ੍ਹੀ ਕਿ ਹਰ ਵਾਰ ਮੈਂ ਅੱਛਾ ਲਾਸਟ ਪੇਪਰ ਹੈ ਹੁਣ ਔਖਾ ਪੇਪਰ ਪਾਓ। ਇੱਦਾਂ ਨਹੀਂ ਹੁੰਦਾ ਨਾ, ਇੱਦਾਂ ਕੋਈ ਵੀ ਨਹੀਂ ਸੋਚਦਾ ਹੈਗਾ। ਸੋ ਆਈ ਥਿੰਕ ਇਹ ਵੀ ਇੱਕ ਯੂਜ਼ਲੈਸ ਕੰਸੈਪਟ ਹੈਗਾ। ਐਂਡ ਆਈ ਰੀਅਲੀ ਥੈਂਕਫੁਲ ਟੂ ਡੈਟ ਪਰਸਨ ਜਿਸਨੇ ਉਹ ਵੀਡੀਓ ਬਣਾਈ ਹੈਗੀ ਆ ਔਰ ਸ਼ੇਅਰ ਕੀਤੀ ਹੈ ਲੋਕਾਂ ਦੇ ਨਾਲ। ਮੈਨੂੰ ਵੀ ਪਤਾ ਲੱਗ ਗਿਆ ਕਿ ਇਸ ਤਰ੍ਹਾਂ ਕੀਤਾ ਜਾ ਸਕਦਾ ਹੈਗਾ। ਐਂਡ ਆਈ ਐਮ ਕੌਨਫੀਡੈਂਟ। ਮੈਂ ਉਸਨੂੰ ਇਹ ਦੱਸ ਦੇਵਾਂ ਕਿ ਮੇਰੇ ਜਿਹੜੇ ਸਟੂਡੈਂਟਸ ਹੈਗੇ ਆ, ਸੋ ਜੋ ਪੜ੍ਹ ਕੇ ਕਰਦੇ ਹੈਗੇ ਆ, ਉਹ ਚਾਹੇ ਮੇਰੇ ਸਟੂਡੈਂਟ ਹੈ ਜਾਂ ਕਿਸੇ ਦੇ ਵੀ ਸਟੂਡੈਂਟ ਹੈਗੇ ਆ, ਉਹ 1 ਤੋਂ 10 ਤਰੀਕ ਵਾਲੇ ਪੇਪਰ 'ਚ ਵੀ ਕਲੀਅਰ ਕਰਦੇ ਆ
ਔਰ 20 ਤੋਂ 30 ਤਰੀਕ ਵਾਲੇ ਐਗਜ਼ਾਮ ਦੇ ਵਿੱਚ ਵੀ ਕਲੀਅਰ ਕਰਦੇ ਆ। ਸੋ ਇਸ ਤਰ੍ਹਾਂ ਦੇ ਡਰਾਵੇ ਦੇਣ ਦੀ ਬਜਾਏ ਤੁਸੀਂ ਜਿਹੜੀਆਂ ਵੀਡੀਓਜ਼ ਬਣਾਉਂਦੇ, ਕੁਛ ਇਨਫੋਰਮੇਟਿਵ ਵੀਡੀਓ ਬਣਾਓ, ਕੁਛ ਇੰਗਲਿਸ਼ ਸਿਖਾਓ, ਕੁਛ ਉਹਨਾਂ ਦੇ ਨਾਲ ਗੱਲਾਂ ਕਰੋ ਜਿਸ ਨਾਲ ਉਹਨਾਂ ਨੂੰ ਕੌਨਫੀਡੈਂਟ ਹੋਵੇ। ਠੀਕ ਹੈ, ਇਹ ਨਾ ਕਿਹਾ ਕਰੋ ਕਿ ਹਾਂ ਆਹ ਦੇਖੋ ਇਸ ਦੀ ਸਪੀਕਿੰਗ ਓਕੇ ਆਈ ਵੀ ਹੁਣ ਹੈਗਾ, ਸਪੀਕਿੰਗ ਇਹਦੀ 2.5 ਬੈਂਡ ਦੀ ਹੈਗੀ ਆ, ਇਸ ਦੀ 3 ਬੈਂਡ ਦੀ ਹੈਗੀ ਆ। ਐਕਚੁਅਲੀ ਆਇਲਸ ਦੇ ਵਿੱਚ 1 2 3 2.5 ਬੈਂਡ ਤੱਕ ਨਹੀਂ ਮਿਲਦੇ ਹੈਗੇ ਆ। ਸੋ ਉਸ ਤੋਂ ਉੱਪਰ ਹੀ ਸ਼ੁਰੂ ਕਰਦੇ ਆ, 4 5 6 7 8 9। ਸੋ ਇਹ ਦੈਟ ਇਜ਼ ਦਾ ਬੈਂਡ ਸਕੋਰ। ਉਹ ਆਇਲਸ ਇੰਨੇ ਤਾਂ ਸਮਝਦਾਰ ਹੈਗੇ ਆ ਨਾ। ਸੋ ਕਦੇ ਬੈਂਡ ਡਿਸਕ੍ਰਿਪਟਰਸ ਜਾ ਕੇ ਦੇਖਿਓ, 1 ਜਾਂ 2 ਬੈਂਡ ਕਿਸੇ ਨੂੰ ਨਹੀਂ ਮਿਲਦੇ ਹੈਗੇ ਆ। ਬੈਂਡ ਡਿਸਕ੍ਰਿਪਟਰ ਦੀ ਡੈਫੀਨੇਸ਼ਨ ਇੱਦਾਂ ਦੀ ਹੈ ਕਿ ਉਹ 1 ਜਾਂ 2 ਬੈਂਡ ਵੈਸੇ ਵੀ ਕਿਸੇ ਨੂੰ ਨਹੀਂ ਦੇਣਗੇ। ਠੀਕ ਹੈ ਨਾ। ਸੋ ਇਹ ਚੀਜ਼ਾਂ ਨਹੀਂ ਕਰਨੀਆਂ ਹੈਗੀਆਂ। ਹੁਣ ਇਸ ਟਾਈਮ ਮੇਰੇ ਮਾਈਂਡ ਦੇ ਵਿੱਚ ਕੋਈ ਖਾਸ ਗੱਲ ਹੋਰ ਨਹੀਂ ਆ ਰਹੀ ਹੈਗੀ ਜਿਹੜੀ ਕਿ ਮੇਜਰਲੀ ਮੈਂ ਦੱਸ ਸਕਾਂ। ਹਾਂ, ਇੱਕ ਹੈ ਜਨਰਲ ਦੇ ਨਾਲ ਪੇਪਰ ਔਖਾ ਆਉਂਦਾ ਹੈਗਾ, ਇਕੱਲੇ ਕਰੋ ਤਾਂ ਸੌਖਾ ਹੁੰਦਾ, ਜਾਂ ਇਸ ਤੋਂ ਆਪੋਜ਼ਿਟ ਕਈ ਕਹਿੰਦੇ ਹੈਗੇ ਕਿ ਇਕੱਲੇ ਕਰੋ ਤਾਂ ਔਖਾ ਹੁੰਦਾ, ਜਨਰਲ ਨਾਲ ਕਰੋ ਸੌਖਾ ਹੁੰਦਾ। ਇਹ ਵੀ ਅਗੇਨ ਬਕਵਾਸ ਹੈ। ਠੀਕ ਹੈ ਨਾ। ਤੁਸੀਂ ਅਗਰ ਤੁਸੀਂ ਪਹਿਲਾਂ ਪੇਪਰ ਦਿੱਤਾ ਹੈਗਾ ਅਤੇ ਉਹਦੇ ਤੁਸੀਂ ਜਿੰਨੇ ਮਰਜ਼ੀ ਰੀਜ਼ਨਸ ਬਣਾ ਲਓ, ਅਗਰ ਨੰਬਰ ਨਹੀਂ ਆਏ ਹੈਗੇ ਆ, ਠੀਕ ਹੈ, ਬਟ ਰੀਅਲ ਰੀਜ਼ਨ ਉਸਦਾ ਇੱਕੋ ਹੀ ਹੈ ਕਿ ਸਾਨੂੰ ਇੰਗਲਿਸ਼ ਨਹੀਂ ਆਉਂਦੀ ਸੀ, ਮੈਨੂੰ ਇੰਗਲਿਸ਼ ਨਹੀਂ ਆਉਂਦੀ ਸੀ। ਅਗਰ ਮੈਂ ਇੰਗਲਿਸ਼ ਸਿੱਖੂੰਗਾ ਤਾਂ ਮੇਰੇ ਨੰਬਰ ਵੀ ਜ਼ਰੂਰ ਆਉਣਗੇ। ਸੋ ਗਾਇਸ, ਰੀਡਿੰਗਸ ਦੇ ਵਿੱਚ ਟਿਪਸ ਐਂਡ ਟ੍ਰਿਕਸ ਨਹੀਂ ਚੱਲਦੇ ਹੈਗੇ ਆ। ਇਹ ਵੀ ਇੱਕ ਚੀਜ਼ ਮੈਂ ਲਗਭਗ ਹਰ ਵੀਡੀਓ ਦੇ ਵਿੱਚ ਕਹਿੰਦਾ ਹੈਗਾ। So that's about random information about the IELTS test. If you have any specific question, you can message me so that I can try to answer those questions in the next random video. Okay, thank you guys. If you like my words, so share with your friends so that I can get some encouragement from your side, so that I can give you the much more information, videos and all those things. Okay, thank you guys, thank you for listening me, thank you.